ਜੀ ਸਲਾਮ ਅਲੈਕੁਮ। ਲਓ ਜੀ ਜ਼ਬਰਦਸਤ ਯੂਰੀਆ ਇੱਕ ਬੈਗ, ਇੱਦਾਂ ਦਾ ਹੁੰਦਾ ਅਸੀਂ ਵੀ ਪਹਿਲੀ ਦਫਾ ਪਾਉਣ ਲੱਗੇ ਹਾਂ। ਅਤੇ ਡੀ ਏ ਪੀ ਅੱਧੀ ਬੋਰੀ, ਇਹ ਐਂਗਰੋ ਵਾਲਿਆਂ ਦੀ ਡੀ ਏ ਪੀ ਜੀ। ਅਤੇ ਨਾਲ ਨਯਾ ਸਵੇਰਾ ਦਾ ਇੱਕ ਜ਼ਿੰਕ ਦਾ ਥੈਲਾ 3 ਕੇ ਜੀ, ਜ਼ਿੰਕ ਐੱਫ ਐੱਫ ਸੀ ਵਾਲਿਆਂ ਦਾ 3 ਕੇ ਜੀ, 27% ਆ ਜੀ। ਅਤੇ ਇੱਕ ਬੋਰੀ ਪਾ ਦਿੱਤੀ ਸੀ ਪਹਿਲਾਂ 1.5 ਕਿੱਲੇ ਨੂੰ ਝੋਨੇ ਨੂੰ, ਅਸੀਂ ਇਹ ਝੋਨਾ ਵਾ 1.5 ਕਿੱਲਾ ਆੜਾ ਹਰਾ ਹਰਾ ਵਾ, ਸਾਨੂੰ ਉੱਕਰ ਥੋੜ੍ਹੀ ਜਿਹੀ ਰਹਿੰਦੀ ਕਿਉਂਕਿ ਇੱਥੇ ਪਨੀਰੀ ਲਿਆਉਂਦੀ ਸੀ ਮੁੱਲ, ਪਨੀਰੀ ਥੋੜ੍ਹੀ ਛੋਟੀ ਸੀ ਆਪਣੀ ਗੜੇ ਪੈਣ ਦੀ, ਕਿ ਉੱਥੋਂ ਖਤਮ ਹੋ ਗਈ ਸੀਗੀ। ਅਤੇ ਇਹਦੇ 'ਚ ਪਹਿਲੇ ਕਿੱਲੇ 'ਚ ਡੀ ਏ ਪੀ ਥੱਲੇ ਹੀ ਮਾਰਤੀ ਸੀ ਪਾਣੀ ਦੇ, ਤਜਰਬੇ ਕਰ ਰਹੇ ਹਾਂ। ਅੱਗੇ ਡੀ ਏ ਪੀ ਮਾਰਨੀ ਹਫ਼ਤੇ ਬਾਅਦ, ਅਤੇ ਉਸ ਤੋਂ ਬਾਅਦ ਉਹ ਵੱਖਰੀ ਵੱਖਰੀ, ਉਸ ਤੋਂ ਬਾਅਦ ਫਿਰ ਯੂਰੀਆ ਅਤੇ ਡੀ ਏ ਪੀ ਇਕੱਠੀ ਕਰ ਦਾਂਗੇ ਤੀਸਰੇ ਏਕੜ 'ਚ। ਅਤੇ ਫਿਰ ਅਗਲੇ 2 ਕਿੱਲੇ ਜਿਹੜੇ ਹੈਗੇ ਉਹ ਧੜ ਸਾਹਮਣੇ ਲੱਗੀ ਹੋਈ ਆ, ਉਹ ਦੇਖੋ ਧੜ ਧੜ। ਅਤੇ ਉਹ ਅਗਲੇ ਜਿਹੜੇ 2 ਕਿੱਲੇ ਉਹਨਾਂ 'ਚ ਨਾ 23-23 ਦੇ ਦੋ ਬੈਗ 23-23 ਦੇ ਪਾਉਣੇ ਆ, ਅਤੇ ਉੱਤੇ ਜ਼ਿੰਕ ਅਤੇ ਜ਼ਹਿਰ ਪਾਉਣਾ, ਪਤਾ ਲੱਗ ਜਾਏਗਾ ਐਵਰੇਜ ਕਿਹੜੀ ਕੱਢਦੀ। 20 ਸੇਮ ਹੀ ਲੱਗਾ ਸਾਰਿਆਂ 'ਚ, ਅਤੇ ਆਪਣਾ ਇਹ ਹੋ ਗਈ ਆ ਹੁਣ। ਬਾਕੀ ਜ਼ਹਿਰ ਜਦੋਂ ਪਾਇਆ ਉੱਧਰ ਵੀ ਵੀਡੀਓ ਪਾ ਦਾਂਗੇ ਤੁਹਾਨੂੰ।